साढ़े चार साल तकरीबन सानू होने वाले ने कि तकरीबन जनवरी के मैं लगता इलैक्शन जोड़ा है कोड लग जाएगा तो साढ़े को महीने तकरीबन छे की नहीं। नवजोत सिंह सिद्धू मैं उन्होंने बारे कोई गल ही नहीं करना चाहता पर यह लोग भी कैबिनेट च रहे अज कुछ महीने रह गए तो अज बरगाड़ी भी याद आ गया अज कई गल् करते पर करन क्यों थोड़े थोड़े तो ये बंदे ने जोड़े इन्हों की होंद आ जी थोड़े मूहे थोनू गल कर हिम्मत नहीं गई किसी च भी फड़ के लिया कोई गुट तो फड़ के ये गल मैनू किसी डी जी पी रैंक ने उदो पहले साल मैंने ये गल कही तो अज वो गल् जड़िया आप सच होंदिया देख रहे तो अज सानू सोका तो क्यों सुनना पवे क्यों इन दसा खुले आम फिर कोई किसी के परमिट नहीं किसी को रूट नहीं कोई तके आ लोगों ने वह भी बंद करके देख लिया पर लोग बेचारे की करन लोगों के हत्थ ताकत नहीं गई ड्रग्स के केस के फसे हुए ने वो लोग सवाल पूछते हैं भी क्यों हजे तक भाई ये बाहर फिरते हैं जवाब देन लगे कई बार औखा हो जाता पर हुण तां महीने छे रह गए कैप्टन साहब हाउस चल रहा सी सारे एम पी नाल गल्लां कीतियां चाहे सारे कुलीग ने बई तुसीं छे महीने बाद पिंडां च किवें जावांगे लोग बड़ी आस नाल अपने वल देख रहे ने भी आपां जस्टिस दईए नहीं फिर बाहरले लोग होर आ जाणगे इत्थे कोई इहजे लोग जिन्हां ते विश्वास नहीं कर सकते करना चाहते पर लोग कर लैणगे फिर की करांगे होर पहली गल तां मैं हैरान हाँ कोई भी रिपोर्ट आँदी वह जनतक नहीं होंगी क्यों नहीं जनतक होंगी की यह जहाँ रिपोर्टा चा जो जो लोगों के सामने नहीं आदि सजावं तो गल चलो छोड़ो रिपोर्ट ही कोई नहीं आँदी ना हरप्रीत संधु वाली उदो रौला पै पै सिद्धू वाली वो नहीं पता लग रहा जी ड्रग्स की सी भी कितने आ कि नहीं पई जे गुरु ना बेअदबी होगी तो आप इंसाफ ना कर सकीए हाँ नहीं तो फिर गल ये कर दीए भी नहीं जी बादल तो बिल्कुल साफ सुथरे ने इन तो कोई नौ ही नहीं सी य एवी गल् बड़िया हुई एक पासे का पासा करना पैना है। मैं दो तीन गल् जड़िया बहुत अहम क्योंकि पिछले दिनों मैं समझदा हर ही पंजाबी दे जड़ा भी दुनिया के भी कित बैठा है खास तौर पर श्री गुरु ग्रंथ साहिब जी को मनन वाला तो हर अलग अलग गल् जड़िया टीवी राही वो मीडिया राही प्रिंट मीडिया राही बहुत गल्लां जिहड़ियां मूहरे आ रही मैं पहला तो साफ ये कर देना चाहना भी असी सारे साढ़े लीडर कैप्टन अमरिंदर सिंह जी साढ़े मुख्यमंत्री असी उन्होंने नाल खड़े हाँ तो अगे भी ये चाहते हैं परमात्मा भी 2022 च भी उन्होंने साड़ी सरकार आवे तो वह मुख्यमंत्री हो मैं ये कोई भी किसी तरीके कोई गलत फहमी नहीं तो ये उन्होंने सत्कार ते माण जिहड़ा उन्होंने हमेशा सानू दिता पर एक गल जरूर आ भी जे असी ये गल मैं समझदा कई गल्लां हुंदियां है जिंदगी च मैं मानदा पर मैं कैप्टन साहब नाल निजी तौर पर भी गल करके कही सी भी कैप्टन साहब जिन्ना थोड़ा मैं समझदा इतिहास दे विच थोड़े परिवार का जिड्डा वड्डा नाम आ चाहे वह होर कम्मां तों इलावा चाहे सिक्खी दे बारे गल करिए बहुत वड्डियां कुर्बानियां थोड़ियां आप दियां थोड़े परिवार दियां भी इस वेले जिहड़ियां इह गल्लां हो रही है वो क्यों ते असी कराइए भी क्यों असी जां तां किते इस गल च किते भी असी लेड़े तेड़े भी इस चीज़ नाल किते साडा कोई जोड़ होवे लिंक होवे असी तां स्पष्ट यह सरकार जदों 2017 च बनाई ते तुसी हर जगह एक जगह नहीं हर जगह ये तुसीं गल कही क्योंकि ये गल कदे देखो ये कदे सोच सकदा भी पंजाब च जिहड़े दसां गुरुआं ने गुरुआं दी बाणी उहदे बारे अपने दसवें गुरु श्री गुरु गोबिंद सिंह जी ये कह के गए भी अज तो बाद भाई ये गुरु ग्रंथ साहिब जी गुरु ने ते इदों माड़ी कोई गल हो सकदी है भी उस पंजाब च वह गुरु ग्रंथ साहिब दी जिहड़ी वह बेअदबी हो जाए उन्होंने अंगा नाल कोई बेअदबी कर दे तो 2015 च आपां सबनों पता भी कौन सरकार सी कौन मुख्यमंत्री सी इको परिवार का नाले देखो ये पहली बार होना मुख्यमंत्री भी उस परिवार का बादल का डिप्टी मुख्यमंत्री भी उस परिवार का केंद्र च मंत्री भी उन्हों का चलो
पर मैनू ये गल तां ध्यान चा मैनू याद आ उदों जदों 2015 च तकरीबन असी उदों 7 दिनां लई जिदन ये किसान एजुकेशन बहुत बड़ा चल रहा सी उदों अतोता सिंह जी मंत्री सी ते पेस्टिसाइड दा बहुत बड़ा एक इशू चल रहा सी ते उहदे लई ये बादलां ने मैनू जेल कीती सी ते असी उह दिन जिहड़ी आ अरैसट देण साडी जिहड़ी आ उह असी बठिंडा जेल च जा रहे सी उदण ही जिहड़ा असी क्योंकि लुधियाणे तों जा रहे सी ते ये बहुत ही वड्डी जिहड़ी गल आ उदण पिंडां च इकदम अशांति फैल गई इकट्ठ होण लग गए नाके पिंड दे पिंड जाम होण लग गए ते गल पता लगी भी ये गल हो गई है ते लोगों च बहुत भारी रोस आ। मैं उदों बाद जेल चला गया 7 दिन असी जेल च रहे ते रोज़ उत्थे गल्लां सुनते रहे भी इस तरीके नाल बाहर जिहड़ा माहौल आ वो लोगों च एडा वड्डा रोस आ एडा वड्डा दुख आ भी साढ़े पंजाब च ये गल हो जाए ते सरकार होवे कि इन्हां दी जथेदारां दी पंथक सरकार जिन्हां ने नौ ते बनाई हुई सी ते उन्हां दे राज च ये होया। उदों बाद थोनों पता भी किवें डेरे वालियां नूं किस तरीके नाल अकाल तख्त साहब दे जथेदार चिट्ठियां जारी करते रहे। पर मैं गल कहना भी साढ़े नालों तो मैं गल मेरे मन च आ रही सी बई हरियाणा दी जिहड़ी सरकार कोई भी आ वह अज तक वह जिहड़ा बाबा है वह सलाखां पिछे आ उन्होंने वह बाबे नूं जेल च रखिया होया जां बाबा तां कहिंदे ही चंगा नहीं लगता वह जिहड़ा भी सीगा। पर चलो उदों बाद साडी सरकार बन गई अज 4.5 साल तकरीबन सानू होने वाले ने ते तकरीबन जनवरी दे विच मैनूं लगदा इलैक्शन जिहड़ा है उह कोड लग जाएगा ते साडे कोल महीने तकरीबन 6 की ने ते कैप्टन साहब तुसीं देखो उस वेले ब्ल्यू स्टार वेले तुसीं उदों रिजाइन करके आए पार्लीमेंट की कुर्सी नूं तुसीं लत्त मारी तरजीह किहनूं दित्ती पंजाब नूं सिक्खी नूं हजे कि थोड़े किन्ने ज़्यादा गूढ़े संबंध उस परिवार नाल सी पर तुसी छड़ के आए अज थोड़ी तुसी तक आप देखो बुक्स जिहड़ियां किताबां आप तुसी लिखण दे बड़े इस गल च शकीन हो ते तुसी पढ़दे भी हो ते मैं ये है भी जिहड़ी अगली हिस्टरी लिखी जाऊगी उहदे विच उसे सुनहरी अखरां नाल हमेशा थोड़ा नाम आवे भी जे किसे साडे गुरु नाल किसे ने कोई भी चाहे वह कोई भी होवे पर लोग तो फैसला कर चुके आपां कहने कोई भी होवे लोग तो लोगों की कचहरी च आपां इस जे आपां बन के कित्थों आने आ आपां नूं बनाउण वाले लोग ने लोगों ने तो यह फैसला कर दिता है भी लोग का फैसला ही मैं समझदा अलाही हुक्म लोगों ने कहता भी प्रकाश सिंह बादल ते सुखबीर सिंह बादल दोषी आ लोगों ने यह अपने मन च तुसीं जिन्ना मर्जी कुछ कोई भी असी कुछ करी जाइए पर लोग इस 100% लोगों के मन च ये गल ते लोगों की जिहड़ी गल हुंदी है वह कदे भी झूठी नहीं हुंदी एक एक झूठ बोल लो दो झूठ ये तो कल्ला कल्ला एक एक बंदे दे अंदर मन जिथे भी दुनिया के कोने जिहड़ा पंजाबी बैठा उहदे मन च भी ये काम करन वाला उस वेले सरकार ते सरकार बादलों की ते रल के डेरे वालिया ना कीता वोटा ना कीता फिर आपां उहदे पिक्चर भी लाइया फिर आपां उहनां नूं माफ भी किया फिर चलो वह सारिया गल्लां किसी तो परे नहीं गईआं। फिर दूजी गल उदू बाद किड्डा वड्डा जिहड़ा ए एक एजुकेशन शुरू हो गया जदों अपनी गवर्नमेंट सी किड्डा वड्डा धरना बहुत वड्डा उस वेले उहनूं मन्निया जांदा सी ते अपने मंत्री तुसीं मंत्री भेजे उहदे विच सुखजिंदर सिंह रंधावा जिहड़े आप गुरु दे सिख ने तृप्तिंदर सिंह बाजवा होर साडे MLA नाल पट्टी साहब जीरा साहब सारे MLA गए ते ये गल कह के धरने तो उठवाया भी असी ये किसी भी कीमत ते नहीं वह धरना खत्म नहीं हुंदा सी पर थोड़े विश्वास करके क्योंकि थोड़ी छवि आ उहदे करके उन्होंने वह धरना खत्म किया भी नहीं ठीक आ जे कैप्टन साहब कह रहे हैं तो दोषियों नूं सज़ा मिलेगी। हुण गल ये आ भी सज़ा मिले अपने महीने रह गए 6 जे सज़ा मिल जाती है बाद च भी आपां कोल टाइम देखो यही अज नवजोत सिंह सिद्धू मैं उन्होंने बारे कोई गल ही नहीं करना चाहता पर यह लोग भी कैबिनेट च रहे अज कुछ महीने रह गए ते अज बरगाड़ी भी याद आ गया अज कई गल्लां करदे पर करन क्यों थोड़े थोड़े ते ये बंदे ने जिहड़े इन्हां दी की होंद आ जिहड़ी थोड़े मूहरे तुहानूं गल करन क्यों किसे खातर तुसीं सुणो दूजी उदों बाद तुसीं इन्हां ने बनाई है जिहड़े अज गल्लां करदे आ विजय कुमार प्रताप ने जिहड़े उन्हां दी SIT बनी चाहे अज परमार साहब जिहड़ी आ ओह सिख रिलीज वाला केस
ਜਿਹੜੀ ਆ ਉਹ ਖਟੜਾ ਸਾਹਿਬ ਤੋਂ ਬਾਅਦ ਪਰਮਾਰ ਸਾਹਿਬ ਦੇਖ ਰਹੇ ਆ, ਇਹ ਫਾਇਰਿੰਗ ਵਾਲਾ ਹੈ ਜਿਹੜਾ ਇਹ ਵਿਜੇ ਕੁਮਾਰ ਪ੍ਰਤਾਪ ਸਾਹਿਬ ਦੇਖ ਰਹੇ ਸੀ, ਜਿਨ੍ਹਾਂ ਦਾ ਇਹ ਅੱਜ ਬੜਾ ਇਸ਼ੂ ਆ ਜਿਹੜਾ ਬਣਿਆ ਹੋਇਆ, ਹਜੇ ਕਿ ਤੁਸੀਂ ਰੋਕਿਆ ਉਹਨਾਂ ਦੇ ਅਸਤੀਫੇ ਤੋਂ। ਬਟ ਇਹੀ ਪਹਿਲਾਂ ਕੋਰਟ ਇਹਨਾਂ ਨੂੰ ਕਹਿ ਰਿਹਾ ਸੀ ਵੀ ਇਹਨਾਂ ਬਗੈਰ ਤਾਂ ਗੱਲ ਬਣਨੀ ਹੋ ਨਹੀਂ ਗਈ, ਇਹੀ ਇਮਾਨਦਾਰ ਅਫਸਰ ਆ, ਇਹਨੂੰ ਜ਼ਰੂਰ ਰੱਖੋ। ਅੱਜ ਇਹੋ ਜਿਹਾ ਕੀ ਉਹ ਰਿਪੋਰਟ 'ਚ ਆ ਗਿਆ, ਕਿਹੜੇ ਤੱਥ ਸਾਹਮਣੇ ਆ ਗਏ ਅੱਜ ਰਿਪੋਰਟ 'ਚ ਵੀ ਜਿਹੜਾ ਉਹ ਅਫਸਰ ਤੁਸੀਂ ਲਾਇਆ ਹੋਇਆ ਵਿਜੇ ਕੁਮਾਰ ਪ੍ਰਤਾਪ ਨੂੰ, ਅੱਜ ਇਹ ਕਹਿੰਦੇ ਇਹਦੇ 'ਚ ਨਾ ਮਾੜਾ ਹੀ ਅਫਸਰ ਕੋਈ ਨਹੀਂ, ਇਹ ਤਾਂ ਪੱਖਪਾਤ ਹੀ ਇਹ ਕਰਦਾ। ਪਹਿਲਾਂ ਕਹਿੰਦੇ ਸੀ ਜੇ ਕੋਈ ਪੱਖਪਾਤ ਨਹੀਂ ਕਰਦਾ ਤਾਂ ਇਹੀ ਅਫਸਰ ਆ। ਅੱਜ ਜਦੋਂ ਇੱਕ ਪਾਸੇ ਕਿੱਡੇ ਕਿੱਡੇ ਅਫਸਰ, ਕਿੱਡੇ ਕਿੱਡੇ ਪਾਵਰਫੁੱਲ ਨੇਤਾ, ਮੈਨੂੰ ਇਹ 'ਚ ਗੱਲ ਯਾਦ ਆ ਅੱਜ ਵੀ, ਜਦੋਂ ਆਪਣੀ ਸਰਕਾਰ ਬਣੀ ਮੈਨੂੰ ਯਾਦ ਆ ਇੱਕ DGP ਰੈਂਕ ਦਾ ਆਫਿਸਰ ਨੇ ਮੈਨੂੰ ਕਿਹਾ ਵੀ ਤੁਸੀਂ ਜਾਣ ਦਿਓ, ਥੋਤੋਂ ਕੁਛ ਨਹੀਂ ਹੋਣਾ। ਜਿੰਨੇ ਅਫਸਰ ਕਹਿੰਦੇ, ਜਿੰਨੇ ਇਹ ਬਾਦਲਾਂ ਨੂੰ ਹੱਥ ਪਾ ਲੈਣਗੇ, ਜਿੰਨੇ ਤੁਹਾਡੇ ਆਲੇ ਦੁਆਲੇ ਬੈਠੇ ਆ, ਚਲੋ ਆਫਿਸਰ ਤਾਂ ਉਹੀ ਹੁੰਦੇ ਆ, ਹੁਣ ਕਿਤੋਂ ਹੋਰ ਤਾਂ ਲਿਆਉਣੇ ਨਹੀਂ ਹੁੰਦੇ, ਹਰ ਸਰਕਾਰ 'ਚ ਉਹੀ ਹੁੰਦੇ ਆ, ਪਰ ਜਿੰਨੇ ਆਫਿਸਰ ਬੈਠੇ ਆ ਕਹਿੰਦੇ ਨੇੜੇ ਤੇੜੇ, ਇਹ ਬਿਲਕੁਲ ਹਮੇਸ਼ਾ ਗੁੰਮਰਾਹ ਕਰਨਗੇ, ਇਹ ਬਾਦਲਾਂ ਦੇ ਹੱਕ 'ਚ ਗੱਲਾਂ ਕਰਨਗੇ। ਇਸੀ ਕੋਟਰੀ ਆ ਜਿਹੜੀ ਅੱਗੇ ਬੈਠੀ ਆ ਇਹ ਸੈਕਟਰੀਏਟ ਦੇ ਵਿੱਚ, ਮੈਂ ਕੋਈ ਉਹਨਾਂ ਦੇ ਕੁਐਸਚਨ ਨਹੀਂ ਉਠਾਉਂਦਾ, ਪਰ ਹਿੰਮਤ ਨਹੀਂ ਗੀ ਕਿਸੇ 'ਚ ਵੀ ਫੜ ਕੇ ਲਿਆਵੇ ਕੋਈ ਗੁੱਠ ਤੋਂ ਫੜ ਕੇ। ਇਹ ਗੱਲ ਮੈਨੂੰ ਕਿਸੇ DGP ਰੈਂਕ ਨੇ ਉਦੋਂ ਪਹਿਲੇ ਸਾਲ ਮੈਨੂੰ ਇਹ ਗੱਲ ਕਹੀ, ਅਤੇ ਅੱਜ ਉਹ ਗੱਲਾਂ ਇਹ ਜਿਹੜੀਆਂ ਆਪਾਂ ਸੱਚ ਹੁੰਦੀਆਂ ਦੇਖ ਰਹੇ ਹਾਂ। ਕਿਉਂ ਹੋਣ ਦਈਏ, ਦੱਸੋ ਤੁਸੀਂ, ਮੈਨੂੰ ਯਾਦ ਆ ਕੈਪਟਨ ਅਮਰਿੰਦਰ ਸਿੰਘ ਜੀ ਜਦੋਂ ਇਹਨਾਂ ਨੇ ਤੁਹਾਡੇ 'ਤੇ ਕੇਸ ਬਣਾਏ ਝੂਠੇ, ਅੱਜ ਉਹ ਸਿਟੀ ਸੈਂਟਰ, ਮੈਂ ਲੁਧਿਆਣੇ ਤੋਂ MP ਆ, ਜੋ ਖੰਡਰ ਬਣਾਇਆ ਪਿਆ ਜਿਹੜਾ, ਜੇ ਸਿਟੀ ਸੈਂਟਰ ਚੱਲਦਾ ਤਾਂ ਅੱਜ ਉਹ ਮੈਂ ਸਮਝਦਾ ਇੱਕ ਗੁੜਗਾਉਂ ਵਰਗਾ ਸ਼ਹਿਰ ਸਾਡਾ ਹੈ ਜਿਹੜਾ, ਉਹ ਲੁਧਿਆਣਾ ਬਣਿਆ ਹੁੰਦਾ ਅਤੇ ਪੰਜਾਬ ਕਿਤੇ ਹੁੰਦਾ, ਇਹ ਤੁਹਾਡੀ ਸੋਚ ਸੀਗੀ। ਪਰ ਮੈਨੂੰ ਉਹ ਦਿਨ ਵੀ ਯਾਦ ਆ ਜਦੋਂ ਤੁਸੀਂ ਤਰੀਕ 'ਤੇ ਆਉਂਦੇ ਸੀ, ਜਦੋਂ ਇਹ ਬਾਦਲਾਂ ਨੇ ਤੁਹਾਡੇ 'ਤੇ ਕੇਸ ਪਾਏ, ਅਤੇ ਉਸ ਵੇਲੇ ਇੰਨਾ ਡਰ, ਇੰਨਾ ਅਫਸਰਾਂ ਨੂੰ ਕੱਸਿਆ ਹੁੰਦਾ ਸੀ ਇਹਨਾਂ ਨੇ ਐਡਮਿਨਿਸਟ੍ਰੇਸ਼ਨ ਨੂੰ, ਅਤੇ ਉੱਥੇ ਤੁਸੀਂ 4 ਬੰਦੇ ਤੁਹਾਡੇ ਉੱਥੇ ਇਕੱਠੇ ਨਹੀਂ ਹੋਣ ਦਿੰਦੇ ਸੀ। ਜੇ ਕੋਈ ਜਾਂਦਾ ਸੀ ਕੋਈ ਤਰੀਕ 'ਤੇ ਤੁਹਾਡੀ 'ਤੇ ਸਿਟੀ ਸੈਂਟਰ, ਜਦੋਂ ਤੁਸੀਂ ਮਹਾਰਾਣੀ ਪ੍ਰਨੀਤ ਕੌਰ ਜੀ, ਟਿੱਕੂ, ਤੁਹਾਡੇ ਸਪੁੱਤਰ ਸਾਰੇ ਆਉਂਦੇ ਸੀ, ਤਾਂ ਉੱਥੇ ਕਿਸੇ ਨੂੰ MLA XML ਨੂੰ ਜਦੀ ਪਿੱਛੇ ਰੇਡਾਂ ਮਾਰਦੇ ਸੀ ਬਾਦਲ ਵੀ ਇਹ ਤੁਸੀਂ ਗਏ ਕਿਵੇਂ ਉੱਥੇ। ਅਤੇ ਅੱਜ ਸਾਨੂੰ ਲੋਕਾਂ ਤੋਂ ਕਿਉਂ ਸੁਣਨਾ ਪਵੇ, ਕਿਉਂ ਇਹਨਾਂ ਦੀਆਂ ਬੱਸਾਂ ਖੁੱਲ੍ਹੇਆਮ ਫਿਰਨ, ਕੋਈ ਕਿਸੇ ਦੇ ਕੋਲ ਪਰਮਿਟ ਨਹੀਂ, ਕਿਸੇ ਕੋਲ ਰੂਟ ਨਹੀਂ, ਕੋਈ ਤੱਕਿਆ ਲੋਕਾਂ ਨੇ ਉਹ ਵੀ ਬੰਦ ਕਰਕੇ ਦੇਖ ਲਈਆਂ, ਪਰ ਲੋਕ ਵਿਚਾਰੇ ਕੀ ਕਰਨ, ਲੋਕਾਂ ਦੇ ਹੱਥ ਤਾਂ ਤਾਕਤ ਨਹੀਂ ਗੀ, ਉਹ ਚੱਲੀ ਜਾਂਦੀਆਂ ਹੈ। ਡਰੱਗਸ ਦੇ ਕੇਸ ਦੇ ਵਿੱਚ ਇਹ ਫਸੇ ਹੋਏ ਨੇ, ਉਹ ਲੋਕ ਸਵਾਲ ਪੁੱਛਦੇ ਨੇ ਵੀ ਕਿਉਂ ਹਜੇ ਤੱਕ ਭਾਈ ਇਹ ਬਾਹਰ ਫਿਰਦੇ ਆ, ਉਹਦਾ ਜਵਾਬ ਦੇਣ ਲੱਗੇ ਕਈ ਵਾਰ ਔਖਾ ਹੋ ਜਾਂਦਾ। ਪਰ ਹੁਣ ਤਾਂ 6 ਮਹੀਨੇ ਰਹਿ ਗਏ ਕੈਪਟਨ ਸਾਹਿਬ, ਮੈਂ ਬੇਨਤੀ ਸਰਕਾਰ ਨੂੰ ਇਹ ਕਰਦਾ, ਮੈਂ ਅੱਜ ਬੜਾ ਸੋਚ ਵਿਚਾਰ ਕੇ, ਜਦੋਂ ਇੰਨੇ ਮਹੀਨੇ ਦੇ ਮਹੀਨੇ ਹਾਊਸ ਚੱਲ ਰਿਹਾ ਸੀ, ਸਾਰੇ MPਆਂ ਨਾਲ ਗੱਲਾਂ ਕੀਤੀਆਂ, ਚਾਹੇ ਸਾਰੇ ਕੁਲੀਗ ਨੇ, ਬਈ ਤੁਸੀਂ 6 ਮਹੀਨੇ ਬਾਅਦ ਪਿੰਡਾਂ 'ਚ ਕਿਵੇਂ ਜਾਵਾਂਗੇ, ਕੀ ਦੇਖੋ ਬਿਲਕੁਲ ਕਿਸਾਨਾਂ ਦਾ ਇਸ਼ੂ ਬਹੁਤ ਵੱਡਾ ਇੱਕ ਚੱਲ ਰਿਹਾ, ਪਹਿਲਾਂ ਹੀ ਬਹੁਤ ਵੱਡੀ ਤਕਲੀਫ ਆਪਾਂ ਚੱਲ ਰਹੇ ਹਾਂ, ਉਦੋਂ ਉੱਤੇ ਆਹ ਤਕਲੀਫ, ਇਹ ਲੋਕਾਂ ਨੂੰ ਚੜਾਉਂਦੇ ਨੇ ਅਕਾਲੀ ਦਲ ਵਾਲੇ, ਜਾ ਰੋਜ਼ ਲੋਕਾਂ ਦੇ ਜ਼ਖਮ ਬਲੂੰਦਰੇ ਜਾਂਦੇ ਨੇ, ਨੂਣ ਛਿੜਕਿਆ ਜਾਂਦਾ ਹੈ ਜਦੋਂ ਇਹ ਪਿੰਡਾਂ 'ਚ ਇਹਨਾਂ ਦੀਆਂ ਗੱਡੀਆਂ ਜਾਂਦੀਆਂ ਹੈ, ਇਹ ਰੈਲੀਆਂ ਕਰਦੇ ਆ, ਕਦੇ ਅਨਾਊਂਸਮੈਂਟਾਂ ਕਰਦੇ ਆ, ਡਿਪਟੀ CM ਬਣਾਵਾਂਗੇ, ਦੂਜਾ ਬਣਾਵਾਂਗੇ, ਲੋਕ ਅੱਕੇ ਪਏ ਨੇ, ਲੋਕ ਬੜੀ ਆਸ ਨਾਲ ਆਪਣੇ ਵੱਲ ਦੇਖ ਰਹੇ ਨੇ ਵੀ ਆਪਾਂ ਜਸਟਿਸ ਦਈਏ, ਨਹੀਂ ਫਿਰ ਬਾਹਰਲੇ ਲੋਕ ਹੋਰ ਆ ਜਾਣਗੇ ਇੱਥੇ, ਕੋਈ ਇਹੋ ਜਿਹੇ ਲੋਕ ਜਿਨ੍ਹਾਂ 'ਤੇ ਵਿਸ਼ਵਾਸ ਨਹੀਂ ਕਰ ਸਕਦੇ, ਕਰਨਾ ਚਾਹੁੰਦੇ, ਪਰ ਲੋਕ ਕਰ ਲੈਣਗੇ, ਫਿਰ ਕੀ ਕਰਾਂਗੇ ਹੋਰ। ਇਸ ਕਰਕੇ ਬਹੁਤ ਮੌਕਾ ਹੈ ਸਾਡੇ ਕੋਲ, ਆਪਾਂ ਦੇਖੋ, ਆਪਾਂ ਜੇ ਇਕੱਲਾ ਕਹਿ ਦਈਏ ਵੀ ਕੋਰਟ ਹੀ ਸਭ ਕੁਛ ਆ, ਕੋਰਟ 4 ਪਿੱਲਰ ਨੇ ਨਾ, ਆਪਣੀ ਜਿਹੜੀ ਇੱਕ ਸਰਕਾਰ ਆ, ਗੌਰਮੈਂਟ ਆ ਜਿਹੜੀ, ਉਹ ਵੀ ਤਾਂ ਇੱਕ ਪਿੱਲਰ ਆ, ਆਪਾਂ ਇਕੱਲਾ ਕੋਰਟਸ 'ਤੇ ਛੱਡ ਕੇ ਕਿਵੇਂ ਕੰਮ ਚੱਲ ਸਕਦਾ, ਠੀਕ ਆ ਉਹ ਵੀ ਨੇ, ਉਹ 'ਚ ਜਾਣ ਦਾ ਸਭ ਦਾ ਇਹ ਚਲੇ ਜਾਣ ਫਿਰ, ਪਰ ਇੱਕ ਵਾਰੀ ਆਪਾਂ ਜਿਹੜੇ ਇਹ ਰਿਪੋਰਟਸ ਨੇ, ਪਹਿਲੀ ਗੱਲ ਤਾਂ ਮੈਂ ਹੈਰਾਨ ਹਾਂ, ਕੋਈ ਵੀ ਰਿਪੋਰਟ ਆਉਂਦੀ ਉਹ ਜਨਤਕ ਨਹੀਂ ਹੁੰਦੀ, ਕਿਉਂ ਨਹੀਂ ਜਨਤਕ ਹੁੰਦੀ, ਕੀ ਇਹੋ ਜਿਹਾ ਰਿਪੋਰਟਾਂ 'ਚ ਜਿਹੜਾ ਉਹ ਲੋਕਾਂ ਦੇ ਸਾਹਮਣੇ ਨਹੀਂ ਆਉਂਦੀਆਂ, ਸਜ਼ਾਵਾਂ ਤਾਂ ਗੱਲ ਚਲੋ ਛੱਡੋ, ਰਿਪੋਰਟ ਹੀ ਕੋਈ ਨਹੀਂ ਆਉਂਦੀ, ਨਾ ਹਰਪ੍ਰੀਤ ਸੰਧੂ ਵਾਲੀ ਉਦੋਂ ਰੌਲਾ ਪੈ, ਸਿੱਧੂ ਵਾਲੀ ਉਹ ਨਹੀਂ ਪਤਾ ਲੱਗ ਰਿਹਾ ਜਿਹੜੀ ਡਰੱਗਸ ਦੀ ਸੀ, ਵੀ ਕਿੱਥੇ ਆ ਕਿੱਥੇ ਨਹੀਂ ਪਈ, ਕਿਉਂ ਨਹੀਂ, ਆਪਾਂ ਨੂੰ ਕੀ ਆ ਜੀ, ਹਰੇਕ ਨੂੰ ਜਨਤਕ ਕਰੋ ਰਿਪੋਰਟ ਨੂੰ ਵੀ ਇਹਨਾਂ ਦੇ ਵਿੱਚ ਕਿਹੜੇ ਕਿਹੜੇ ਬੰਦੇ ਨੇ, ਫਿਰ ਇਹ ਆਈ ਜਾਂਦੀਆਂ, ਇਹ ਜਨਤਕ ਨਹੀਂ ਹੋ ਰਹੀਆਂ ਕੋਈ, ਮੈਂ ਤਾਂ ਕਹਿੰਦਾ ਇਹ ਦੇਖਦੇ ਹਾਂ ਕੋਈ, ਇਹ ਤੇ ਹੀ ਕੋਈ ਕੋਰਟ 'ਚ ਜਾਇਆ ਜਾਵੇ, PAN ਪਾਈ ਜਾਵੇ ਵੀ ਭਾਈ ਇਹ ਰਿਪੋਰਟਾਂ ਦਾ ਜਨਤਕ ਕਰੋ, ਜਾਂ ਕੋਈ ਜੇ ਕੋਰਟ ਰੋਕ ਰਿਹਾ ਇਹਨੂੰ ਕਿਉਂ ਰੋਕ ਰਿਹਾ, ਇਹ ਸਮਝ ਤੋਂ ਬਾਹਰ।
ਤੇ ਇਸ ਕਰਕੇ ਮੇਰੀ ਦੁਬਾਰਾ ਕੈਪਟਨ ਸਾਹਿਬ ਇਹ ਬਹੁਤ ਵੱਡੀ ਬੇਨਤੀ ਆ। ਦੇਖੋ ਅੱਜ ਮੈਂ ਬਹੁਤ ਗੱਲਾਂ ਸੁਣ ਰਿਹਾ ਸੀ, ਅਲੱਗ ਅਲੱਗ ਜਗ੍ਹਾ ਸੁਣ ਰਿਹਾ ਸੀ, ਤੇ ਇਹ 4.5 ਸਾਲ ਜਿਵੇਂ ਮੈਂ ਕਿਹਾ ਵੀ ਆਪਾਂ ਨੂੰ ਤਕਰੀਬਨ ਹੋ ਗਏ ਆ। ਵਿਧਾਨ ਸਭਾ 'ਚ ਹਰ ਆਪਾਂ ਮਤਾ ਪਾਇਆ, ਵਿਧਾਨ ਸਭਾ ਦੇ ਵਿੱਚ ਇਹ ਸਾਰੀਆਂ ਪਾਰਟੀਆਂ ਨੇ, ਜਦੋਂ ਉਦੋਂ ਫੂਲਕਾ ਸਾਹਿਬ ਓਪੋਜੀਸ਼ਨ ਲੀਡਰ ਸੀ ਤੇ ਉਦੋਂ ਰੈਜ਼ੋਲਿਊਸ਼ਨ ਆਪਾਂ ਲੈ ਕੇ ਆਏ, ਸਭ ਇਕੱਠੇ ਹੋ ਕੇ ਇਸ ਗੱਲ ਨੂੰ ਸਭ ਨੇ ਕਿਹਾ। ਪਰ ਅੱਜ ਤੱਕ ਦੇਰੀ ਮੈਂ ਸਮਝਦਾ ਕੋਈ ਕੋਰਟ ਵੱਲੋਂ ਹੋ ਸਕਦੀ ਹੈ, ਪਰ ਆਪਾਂ ਇੱਕ ਐਜ਼ ਏ ਗਵਰਨਮੈਂਟ ਜਿਹੜੀ ਆਪਣੀ ਡਿਊਟੀ ਆ, ਜਿਹੜਾ ਆਪਾਂ ਮੈਨੀਫੈਸਟੋ ਲਿਖਿਆ ਸੀ, ਆਪਾਂ ਇਹ ਗੱਲਾਂ ਕਹੀਆਂ ਸੀ, ਉਹ ਲੋਕਾਂ ਦੇ ਮੂਹਰੇ ਲੈ ਕੇ ਆਈਏ। ਆਪਾਂ ਮੱਲੋ ਮੱਲੀ ਕਿਉਂ ਆਪਣੇ ਆਪ ਨੂੰ, ਮੈਂ ਅੱਜ ਬੜੇ ਬੜੇ ਚੈਨਲਾਂ 'ਤੇ ਦੇਖਿਆ, ਬੜੇ ਬੜੇ ਜਿਹੜੇ ਡਿਬੇਟ ਕਰ ਰਹੇ ਸੀ ਸੀਨੀਅਰ ਬੰਦੇ, ਉਹ ਦੋਸ਼ੀ ਸਾਨੂੰ ਬਣਾਈ ਜਾ ਰਹੇ ਆ ਜੀ, ਵਿੱਚ ਸਾਡੀ ਸਰਕਾਰ ਨੂੰ ਬਣਾਈ ਜਾਂਦੇ ਆ। ਆਪਾਂ ਲੈਣਾ ਕੀ ਇਹਨਾਂ ਤੋਂ? ਆਪਾਂ ਹਰੇਕ ਚੀਜ਼ ਜਿਹੜੀ ਸਾਹਮਣੇ ਰੱਖੀਏ। ਆਪਾਂ ਇਹਨਾਂ ਨੂੰ ਜਿਹੜੇ ਦੋਸ਼ੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਤਾਂ ਆਪਣੇ ਲਈ ਕਿਸੇ ਲਈ ਵੀ ਕੁਛ ਨਹੀਂ ਗਾ, ਇਹਨਾਂ ਨੂੰ ਟੰਗ ਕੇ ਰੱਖ ਦਈਏ। ਇਹ ਸਰਕਾਰ ਆ 2002 ਤੇ 7 ਵਾਲੀ ਸਰਕਾਰ ਲੋਕ ਚਾਹੁੰਦੇ ਨੇ, ਠੀਕ ਆ, ਬੜਾ ਫਰਕ ਪੈ ਜਾਂਦਾ ਹੈ। ਪਰ ਕੈਪਟਨ ਅਮਰਿੰਦਰ ਸਿੰਘ ਜੀ, ਬਹੁਤ ਵੱਡੀਆਂ ਆਸਾਂ ਤੁਹਾਤੋਂ, ਕਿਸੇ ਏ ਜੀ ਨੂੰ ਕਹਿਣਾ, ਕਿਸੇ ਡੀ ਜੀ ਨੂੰ ਕਹਿਣਾ, ਕਿਸੇ ਅਫਸਰ ਨੂੰ ਕਹਿਣਾ, ਉਹ ਸਾਰੀਆਂ ਚੀਫ ਮਿਨਿਸਟਰ ਤੋਂ ਉੱਤੇ ਕੁਛ ਨਹੀਂ ਹੁੰਦਾ, ਸਭ ਗੱਲਾਂ ਉਹਦੇ ਵਿੱਚ ਆ ਜਾਂਦੀਆਂ ਹੈ। ਬਹੁਤ ਵੱਡਾ ਮੈਂ ਸਮਝਦਾ ਇੱਕ ਰਿਐਕਸ਼ਨ ਆ ਆ ਜਿਹੜੀ ਇਹ ਗੱਲ ਹੋਈ ਆ ਪਿਛਲੇ ਦਿਨਾਂ 'ਚ। ਇਸ ਕਰਕੇ ਇਹ ਤਾਂ ਇਹ ਉਹ ਦੋਸ਼ੀ ਨੇ, ਇਹਨਾਂ ਨੂੰ ਇਹ ਤਾਂ ਗੁਰੂ ਗ੍ਰੰਥ ਸਾਹਿਬ 328 ਗੁਰੂ ਗ੍ਰੰਥ ਸਾਹਿਬ ਨੇ ਜਿਹੜੇ ਇਹਨਾਂ ਦੇ ਵੇਲੇ ਅੱਜ ਤੱਕ ਪਤਾ ਨਹੀਂ ਲੱਗ ਰਿਹਾ, ਇਹ ਤਾਂ ਉਹ ਇਹ ਦੋਸ਼ੀ ਨੇ। ਅਤੇ ਇਹ ਬਾਹਰ ਫਿਰਨ ਮੌਜ ਦੇ ਨਾਲ ਜੀ, ਹਰ ਚੀਜ਼ ਇਹਨਾਂ ਦਾ ਕੰਡੇ ਬੀਜੇ ਹੋਏ ਨੇ। ਅਤੇ ਇਸ ਕਰਕੇ ਤੁਸੀਂ ਬਹੁਤ ਇੱਕ ਵੱਡਾ ਪਰਿਵਾਰ ਹੋ, ਜਿਹਤੇ ਸਦੀਆਂ ਭਰ ਮੈਂ ਸਮਝਦਾ ਲੋਕਾਂ ਨੇ ਯਕੀਨ ਕੀਤਾ ਹੈ, ਅਤੇ ਪਰਮਾਤਮਾ ਦਾ ਵੀ ਤੁਹਾਡੇ ਘਰੇ ਤਾਂ ਬਹੁਤ ਵੱਡੀ ਕਿਰਪਾ ਹੈ, ਤੁਸੀਂ ਗੁਰੂ ਨੂੰ ਮੰਨਣ ਵਾਲੇ ਹੋ। ਅਸੀਂ ਤਾਂ ਹਮੇਸ਼ਾ ਇਸ ਗੱਲ ਨੂੰ ਕੋਈ ਨਾ ਲਏ, ਮੈਂ ਅੰਦਰੋਂ ਇਹ ਕੋਈ ਪਾੜ ਕੇ ਦਿਖਾ ਨਹੀਂ ਸਕਦਾ ਵੀ ਜਿੰਨਾ ਹਮੇਸ਼ਾ ਮੈਂ ਸਮਝਦਾ ਕੈਪਟਨ ਸਾਹਿਬ ਨੇ ਸਾਡਾ ਕੀਤਾ ਹੈ, ਜਾਂ ਕਾਂਗਰਸ ਦਾ ਕੀਤਾ ਹੈ, ਜਾਂ ਲੋਕਾਂ ਦਾ ਕੀਤਾ ਹੈ। ਕਿਹੜੀ ਸਕੀਮ ਆ ਜਿਹੜੀ ਲੋਕਾਂ ਦੇ ਹੱਕ ਕਿੱਥੇ, ਚਾਹੇ ਉਹ ਗਰੀਬ ਆ, ਚਾਹੇ ਬੱਸਾਂ ਦੀ ਆ ਗੱਲ ਕਰੀਏ ਫ੍ਰੀ, ਚਾਹੇ 50,000 ਤੱਕ, ਮੈਂ ਸਮਝਦਾ ਸ਼ਗਨ ਸਕੀਮ, ਉਹ ਹਰ ਚੀਜ਼ ਮੈਂ ਸਮਝਦਾ ਕੀਤੀ ਆ। ਪਰ ਹਰ ਚੀਜ਼ ਦੇ ਉੱਤੇ ਜਦੋਂ ਧਰਮ ਦੀ ਗੱਲ ਆ ਜਾਂਦੀ ਹੈ, ਫਿਰ ਸਾਰੀਆਂ ਚੀਜ਼ਾਂ ਪਿੱਛੇ ਰਹਿ ਜਾਂਦੀਆਂ, ਲੋਕਾਂ ਦੇ ਸੈਂਟੀਮੈਂਟ ਤੋਂ ਉੱਤੇ ਕੁਛ ਨਹੀਂ ਗਾ, ਸਭ ਚੀਜ਼ਾਂ ਪਿੱਛੇ ਰਹਿ ਜਾਂਦੀਆਂ ਜਦੋਂ ਸੈਂਟੀਮੈਂਟ ਆ ਜਾਂਦਾ। ਜਦੋਂ ਧਰਮ ਦੀ ਗੱਲ, ਧਰਮ 'ਤੇ ਲੋਕਾਂ ਨੂੰ ਕੋਈ ਚੀਜ਼ ਹੋਰ ਨਹੀਂ ਚਾਹੀਦੀ। ਲੋਕੀ ਮੈਂ ਸਮਝਦਾ ਅੰਨ ਨੂੰ ਵੀ ਪਿੱਛੇ ਸਮਝਦੇ ਆ, ਪਹਿਲਾਂ ਗੁਰੂ ਦੀ ਗੱਲ ਆ। ਅਤੇ ਇਸ ਕਰਕੇ ਇਹ ਆਪਾਂ ਬਹੁਤ ਫੈਸਲਾ ਤਕੜੇ ਹੋ ਕੇ, ਕੈਪਟਨ ਸਾਹਿਬ ਚਾਹੇ ਆ 6 ਮਹੀਨੇ ਬਾਕੀ ਸਾਰੇ ਕੰਮ ਛੱਡ ਕੇ, ਮੈਂ ਸਮਝਦਾ ਇਸ 'ਤੇ ਇੱਕ ਇੱਕ ਮਿੰਟ ਆ ਜਿਹੜਾ ਉਹ ਇਹਦੀ ਸੱਚਾਈ 'ਤੇ ਲਾਈਏ। ਸੱਚਾਈ ਸਭ ਨੂੰ ਪਤਾ ਵੀ ਬਾਦਲ ਨੇ, ਸਭ ਨੂੰ ਪਤਾ ਲੋਕ, ਮੈਂ ਤੁਹਾਨੂੰ ਜਿਵੇਂ ਵਾਰ ਵਾਰ ਕਿਹਾ ਵੀ ਲੋਕ ਇਹ ਫੈਸਲਾ ਕਰ ਚੁੱਕੇ ਆ, ਉਹ ਅਦਾਲਤ ਠੀਕ ਆ ਜਿਹੜੀ ਸੁਪਰੀਮ ਕੋਰਟ ਹਾਈ ਕੋਰਟ ਆ, ਜਾਂ ਉਹ ਕਦ ਫੈਸਲਾ ਕਰਨਾ ਉਹਨਾਂ ਨੇ, ਪਰ ਤੁਸੀਂ ਆਪਣੇ ਵੱਲੋਂ ਸਾਫ਼ ਇਹਨਾਂ 'ਤੇ ਇਸ ਗੱਲ 'ਤੇ ਪਰਚੇ ਦਰਜ ਕਰਕੇ, ਲੋਕ ਦੇਖਣਾ ਚਾਹੁੰਦੇ ਆ, ਲੋਕ ਇਹ ਥੋਤੋਂ ਆਸ ਰੱਖਦੇ ਆ, ਇਹ ਕਿਵੇਂ ਕਦ, ਇਹ ਕੁਸ਼ਚਨ ਤੁਸੀਂ ਇਹ ਆਪ ਦੇਖਣਾ ਹੈ। ਪਰ ਇਹ ਚੀਜ਼ ਤੋਂ ਬਗੈਰ ਨਿਕਲ ਨਹੀਂ ਹੋਣਾ ਆਪਾਂ ਤੋਂ, ਲੋਕ ਆਪਾਂ ਨੂੰ ਇਹਨਾਂ ਦੇ ਨਾਲ ਬਰਾਬਰ ਨਹੀਂ, ਇਹਨਾਂ ਦੇ ਨਾਲ ਦੋਸ਼ੀ ਆਪਾਂ ਨੂੰ ਖੜਾ ਕਰਨਗੇ, ਜੇ ਆਪਾਂ ਇਹ ਬੰਦਿਆਂ ਨੂੰ ਜੇਲ੍ਹਾਂ 'ਚ ਜਾਂ ਇਹਨਾਂ ਦੇ ਅਸਲੀ ਮਕਾਮ ਆ ਜਿੱਥੇ ਜੋ ਇਹਨਾਂ ਨੇ ਕੰਮ ਕੀਤਾ ਹੈ ਉੱਥੇ ਨਾ ਪਹੁੰਚਾਇਆ, ਅਤੇ ਆਪਾਂ ਵੀ ਲੋਕ ਆਪਾਂ ਨੂੰ ਆਪਣੇ ਇਹਨਾਂ ਦੇ ਨਾਲ ਰਲੇ ਹੋਏ ਕਹਿਣਗੇ, ਜਿਹੜਾ ਕਿ ਅਸੀਂ ਲੋਕ ਜਾਂ ਕੋਈ ਵੀ ਤੁਸੀਂ ਵੀ, ਆਪਾਂ ਕਦੇ ਵੀ ਇਹ ਨਹੀਂ ਚਾਹਵਾਂਗੇ ਵੀ ਇਹ ਗੁਰੂ ਦੇ ਦੋਖੀਆਂ ਨਾਲ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਇਹ ਕੀਤਾ ਹੋਵੇ ਉਹਨਾਂ ਨਾਲ ਆਪਾਂ ਕਿਤੇ ਆਪਣਾ ਨੌ ਆਉਣਾ ਤਾਂ ਜ਼ਰੂਰ ਦੀ ਗੱਲ ਆ, ਜੇ ਕਿਤੇ ਕੋਆਂ ਕਿਲੋਮੀਟਰ ਦੂਰ ਵੀ ਇਹਨਾਂ ਨਾਲ ਨੌ ਕਿਤੇ ਜੁੜੇ ਆਪਣਾ। ਇਹ ਐਸੇ ਲੋਕ ਨੇ ਜਿਨ੍ਹਾਂ ਨੇ ਗੁਰੂ ਨਾਲ ਇਹ ਕੀਤਾ, ਉਹ ਗੁਰੂ ਨੇ ਤਾਂ ਮਾਫ਼ ਕਰਨਾ ਹੀ ਨਹੀਂ। ਪਰ ਆਪਾਂ ਇਹ ਕੰਮ ਕਰਕੇ ਆਪਣੀ ਜ਼ਿੰਮੇਵਾਰੀ ਨਿਭਾਈਏ, ਆਪਾਂ ਲੋਕ ਜੋ ਸਾਡੇ ਤੋਂ ਚਾਹੁੰਦੇ ਆ ਉਹ ਆਪਾਂ ਕਰਕੇ ਜਾਈਏ। ਹੁਣ ਟਾਈਮ ਹੋ ਗਿਆ, ਹੁਣ ਆਪਾਂ ਹੋਰ 2-3 ਮਹੀਨੇ ਬਾਅਦ ਕਰਾਂਗੇ ਜਾਂ ਨਹੀਂ ਕਰਾਂਗੇ, ਮੈਂ ਸਮਝਦਾ ਉਹਦਾ ਬੜਾ ਗਲਤ ਇੱਕ ਮੈਸੇਜ ਅਸਰ ਜਾਊਗਾ, ਤੁਹਾਡਾ ਬਹੁਤ ਵੱਡਾ ਜ਼ਿੰਦਗੀ ਦਾ ਤਜਰਬਾ ਹੈ। ਪਰ ਹੁਣ ਇਸ ਤਜਰਬੇ ਨਾਲ ਇਹ ਗੱਲ ਦਾ ਜ਼ਰੂਰ ਜਿਹੜਾ ਹੈ ਮੈਂ ਸਮਝਦਾ ਫੈਸਲਾ ਕਰਕੇ ਜਾਓ। SIT-ਆਂ ਬਹੁਤ ਬਣ ਗਈਆਂ, ਉਹ ਵੀ ਮਖੌਲ ਲੱਗਣ ਲੱਗ ਗਿਆ, SIT ਫਲਾਨੀ, SIT ਇੰਨੀ, ਕਦੇ CBI ਚਲਾ ਗਿਆ, CBI ਤਾਂ ਤੁਸੀਂ ਲੈ ਆਏ, ਸਭ ਕੁਛ ਉਹ ਹੋ ਗਿਆ ਹੁਣ। ਪਰ ਉਹ ਵੀ ਉਦਣ ਦੇ ਰੱਖੀ ਬੈਠੇ ਸੀ, ਉਹਨਾਂ ਨੂੰ ਪੁੱਛੇ, ਹੁਣ ਉਹ ਸਮਝੌਤਾ ਟੁੱਟ ਗਿਆ ਅਤੇ CBI ਤੋਂ ਪਹਿਲਾਂ ਲੈ ਗਏ, ਹੁਣ CBI ਦਾ ਕੇਸ ਵਾਪਸ ਕਰਤਾ, ਉਹ ਕਿਹੜਾ ਘੱਟ ਨੇ।
ਜਿਹੜੇ ਬੀਜੇਪੀ ਵਾਲੇ ਉਦਣ ਦੇ ਉਹ ਰੱਖੀ ਬੈਠੇ ਰਹੇ ਆਪਣੇ ਕੋਲ ਕੇਸ, ਪਰ ਹੁਣ ਸਰ ਸਰਕਾਰ ਆਪਣੀਆਂ ਸਟੇਟ ਦੀਆਂ ਬੜੀਆਂ ਤਾਕਤਾਂ ਹੁੰਦੀਆਂ, ਚੀਫ ਮਿਨਿਸਟਰ ਕੋਲ ਬੜੀ ਵੱਡੀ ਤਾਕਤ ਹੁੰਦੀ ਆ। ਮੈਂ ਸਮਝਦਾ ਜ਼ਰੂਰ ਤੁਸੀਂ ਇਹ ਗੱਲ ਹੋਰ ਫਲੇਅਰ ਅਪ ਹੋਵੇ, ਹੋਰ ਗੱਲ ਜਿਹੜੀ ਵਧੇ, ਕੱਲ੍ਹ ਨੂੰ ਫਿਰ ਧਰਨੇ ਲੱਗਣ, ਹੋਰ ਮਜ਼ਾਰੇ ਹੋਣ। ਅਤੇ ਹੁਣ ਪੰਜਾਬ ਵਾਲੇ ਪਹਿਲਾਂ ਹੀ ਕਿਸਾਨ ਵਿਚਾਰੇ ਬਹੁਤ ਸੜਕਾਂ 'ਤੇ ਬੈਠੇ ਆ, ਸੈਂਟਰ ਵਾਲਿਆਂ ਨੇ ਬਿਠਾਏ ਹੋਏ ਆ। ਇਹ ਇਹੋ ਜਿਹੀ ਗੱਲ ਜਿਹੜੀ ਆ ਕੋਈ ਨਾ ਹੋਵੇ ਪੰਜਾਬ 'ਚ, ਵੀ ਆਪਾਂ ਬਿਲਕੁਲ ਹੀ ਜਿਹੜੀ ਉਰੇ ਇੱਕ ਐਸਾ ਸਿਸਟਮ ਬਣ ਜਾਵੇ, ਵਾਤਾਵਰਨ ਬਣ ਜਾਵੇ ਇਲੈਕਸ਼ਨਾਂ ਤੋਂ ਪਹਿਲਾਂ ਵੀ ਸਾਰਾ ਪੰਜਾਬ ਉਰੇ ਸੜਕਾਂ 'ਤੇ ਹੀ ਬੈਠਾ, ਵਿਰੋਧ 'ਚ ਹੀ ਬੈਠਾ ਹੋਵੇ, ਇੱਕ ਦੂਜੇ ਦੇ ਸਮਝ ਹੀ ਨਾ ਆਵੇ ਉਰੇ ਕੀ ਹੋ ਜੇ, ਕਿੱਧਰੋਂ ਕੋਈ ਫਾਇਦਾ ਲੈ ਜੇ, ਬਾਰਡਰ ਸਟੇਟ ਆ। ਇਸ ਕਰਕੇ ਮੈਂ ਸਮਝਦਾ, ਮੈਂ ਇਹ ਦੁਬਾਰਾ ਵਿਸ਼ਵਾਸ ਦਿਵਾਉਣਾ ਵੀ ਅਸੀਂ ਕੈਪਟਨ ਅਮਰਿੰਦਰ ਸਿੰਘ ਜੀ ਨਾਲ ਕੋਈ ਰਹੇ ਕਿਵੇਂ ਰਹੇ ਨਾ ਰਹੇ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਅਸੀਂ ਡਟ ਕੇ ਤੁਹਾਡੇ ਨਾਲ ਅਤੇ ਹਰ ਤੁਹਾਡੇ ਫੈਸਲੇ ਨਾਲ। ਇਹ ਸਿਰਫ ਮੈਂ ਲੋਕਾਂ ਦਾ ਸੈਂਟੀਮੈਂਟ, ਜਿਹੜਾ ਲੋਕ ਸਾਨੂੰ ਆ ਕੇ ਕਹਿ ਰਹੇ ਆ, ਉਹ ਤੁਹਾਡੇ ਤੱਕ ਇੱਕ ਨਿਮਾਣੇ ਜਿਹੇ ਵਰਕਰ ਨੇ ਇੱਕ ਇਹ ਕੋਸ਼ਿਸ਼ ਕੀਤੀ ਆ। ਮੈਨੂੰ ਲੱਗਦਾ ਜ਼ਰੂਰ ਤੁਸੀਂ ਇਸ ਪਰਿਵਾਰ ਨੂੰ ਜਿਹੜਾ ਬਹੁਤ ਖੁਸ਼ੀਆਂ ਮਨਾ ਰਿਹਾ ਹੈ ਪਿਛਲੇ ਦਿਨਾਂ 'ਚ, ਬੜੇ ਚੌੜੇ ਹੋ ਕੇ ਇਹਨਾਂ ਦੇ ਸਪੋਕਸਪਰਸਨ ਨੇ ਜਿਹੜੇ ਉਹ ਚੈਨਲਾਂ 'ਤੇ ਬੋਲ ਰਹੇ ਨੇ, ਗੱਲ ਕਰ ਰਹੇ ਆ, ਮਤਲਬ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਕਿਵੇਂ ਇਹੋ ਜਿਹੀਆਂ ਗੱਲਾਂ ਜਿਹੜੀ ਪੰਥਕ ਪਾਰਟੀ ਦੀ ਆ ਇਹ ਕਰ ਸਕਦੇ ਆ। ਅਤੇ ਬਹੁਤ ਵੱਡਾ ਆਪਣੇ 'ਤੇ ਹੋਰ ਜ਼ਿੰਮੇਵਾਰੀ ਪੈ ਗਈ ਆ, ਜਿਹੜਾ ਆ ਸੈੱਟਬੈਕ ਲੱਗਿਆ ਹੈ ਕੇਸ ਨੂੰ, ਇਹ ਠੀਕ ਆ। ਕਿਉਂਕਿ ਤੁਸੀਂ ਇਹ ਕੈਪਟਨ ਸਾਹਿਬ ਲੋਕਾਂ ਨੇ ਨਹੀਂ ਸਮਝਣਾ ਵੀ ਫਾਇਰਿੰਗ ਵਾਲਾ ਕੇਸ ਕਿਹੜਾ ਏ, ਸਿੱਖ ਰਿਲੇਜ ਵਾਲਾ ਕੇਸ ਕਿਹੜਾ ਏ, ਪਹਿਲੀ ਕਿਹੜੀ ਖੱਟੜਾ ਸਾਹਿਬ ਵਾਲੀ ਕਿਹੜੀ ਸੀ, SIT ਪਰਮਾਰ ਸਾਹਿਬ ਵਾਲੀ ਕਿਹੜੀ ਆ, ਇਹ ਵਿਜੇ ਪ੍ਰਤਾਪ ਵਾਲੀ ਕਿਹੜੀ ਸੀ, ਕਿਹੜਾ ਸੈਨੀ ਵਾਲਾ ਕੇਸ ਆ, ਕਿਹੜਾ ਹੋਰ ਕੇਸ ਆ। ਇਹ ਗੱਲ ਨਹੀਂ, ਗੱਲ ਮੁੱਕਣੀ ਤਦ ਆ ਜਦੋਂ ਸਿੱਧੀ ਗੱਲ ਬਾਦਲਾਂ 'ਤੇ ਮੁੱਕੇ ਆ ਕੇ ਅਤੇ ਬਾਦਲ ਪਤਾ ਲੱਗੇ ਵੀ ਕਾਨੂੰਨ 'ਤੇ ਪੰਜਾਬ ਸਰਕਾਰ 'ਚ ਇੰਨੀ ਤਾਕਤ ਹੈਗੀ ਆ, ਜਿਹੜੀ ਲੋਕ ਕਹਿੰਦੇ ਸੀ ਵੀ ਨਹੀਂ ਇਹ ਅੰਦਰ ਨਹੀਂ ਜਾਣੇ, ਇਹ ਬਹੁਤ ਤਾਕਤਵਰ ਨੇ, ਉਹ ਚੀਜ਼ਾਂ ਦਿਖਾ ਦਈਏ ਅੱਜ ਵੀ ਸਰਕਾਰ ਕਾਨੂੰਨ ਅਤੇ ਗੁਰੂ ਤੋਂ ਉੱਤੇ। ਫਿਰ ਜੇ ਨਹੀਂ ਕਰਾਂਗੇ ਉਸ ਗੁਰੂ ਮਹਾਰਾਜ ਦੀ ਚੱਕੀ ਤਾਂ ਚੱਲਦੀ ਉਹ ਚੱਲਦੀ ਆ, ਉਹ 'ਚ ਤਾਂ ਸਭ ਨੇ ਪੀਸੇ ਜਾਣਾ ਹੈ, ਉਹ 'ਚ ਕਿਸੇ ਨੇ ਨਹੀਂ ਬਚਣਾ। ਅਤੇ ਇਸ ਕਰਕੇ ਆਪਾਂ ਵੀ ਉਹ ਸਭ ਨੇ ਉਸ ਗੁਰੂ ਕੋਲ ਜਾਣਾ, ਅਤੇ ਉਦੋਂ ਪਹਿਲਾਂ ਮੈਂ ਸਮਝਦਾ ਜ਼ਰੂਰ ਗੁਰੂ ਮਹਾਰਾਜ ਦਾ ਇਨਸਾਫ ਉਸ ਗੁਰੂ ਨੂੰ, ਜਿਹਦੇ ਕਰਕੇ ਆਪਾਂ ਸਭ ਕੁਛ ਆਪਣੇ ਕੋਲ ਸਜਿਆ ਉਸ ਗੁਰੂ ਦੇ ਕਰਕੇ ਆ, ਅਤੇ ਉਸ ਜੇ ਗੁਰੂ ਨਾਲ ਬੇਅਦਬੀ ਹੋ ਗਈ ਤਾਂ ਆਪਾਂ ਉਹਦਾ ਇਨਸਾਫ ਨਾ ਕਰ ਸਕੀਏ। ਹਾਂ ਨਹੀਂ ਤਾਂ ਫਿਰ ਗੱਲ ਇਹ ਕਰ ਦਈਏ ਵੀ ਨਹੀਂ ਜੀ ਬਾਦਲ ਤਾਂ ਬਿਲਕੁਲ ਸਾਫ਼ ਸੁਥਰੇ ਨੇ, ਇਹਨਾਂ ਦਾ ਤਾਂ ਕੋਈ ਨੋਈ ਨਹੀਂ ਸੀ, ਇਹ ਤਾਂ ਐਵੇਂ ਗੱਲਾਂ ਬਣੀਆਂ ਹੋਈਆਂ। ਇੱਕ ਪਾਸੇ ਤਾਂ ਪਾਸਾ ਕਰਨਾ ਪੈਣਾ ਹੈ, ਜਾਂ ਤਾਂ ਫਿਰ ਇਹ ਕਹਿ ਦਿੰਦੇ ਹਾਂ ਵੀ ਬਾਦਲ ਭਾਈ ਹੈ ਨਹੀਂ ਸੀ, ਇਹ ਤਾਂ ਗਲਤ ਗੱਲਾਂ ਹੈ। ਜੇ ਹੈ ਤਾਂ ਫਿਰ ਬਾਦਲਾਂ ਨੂੰ ਉਹਨਾਂ ਨੂੰ ਅਸਲੀ ਜਗ੍ਹਾ 'ਤੇ ਜਿਹੜਾ ਪਹੁੰਚਾਉਣਾ, ਆਪਣੀ ਲੋਕਾਂ ਨੇ ਆਪਾਂ ਨੂੰ ਡਿਊਟੀ ਦਿੱਤੀ ਆ, ਆਪਣਾ ਫਰਜ਼ ਬਣਦਾ। ਮੈਨੂੰ ਲੱਗਦਾ ਮੈਂ ਜਿਹੜੀਆਂ ਇਹ ਭਾਵਨਾਵਾਂ ਏ, ਜ਼ਰੂਰ ਤੁਸੀਂ ਇਸ ਗੱਲ ਨੂੰ ਮੇਰੀਆਂ ਨੂੰ ਸਮਝਾਂਗੇ। ਧੰਨਵਾਦ। ਜੈ ਹਿੰਦ। ਵਾਹਿਗੁਰੂ ਜੀ ਕਾ ਖਾਲਸਾ। ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।